डिग्री बार्डर से सरकार जी धक्का कर रही है, उन्होंने भी पता होना चाहिए, वह भी जेडे इतने जरूर पहुंचो। सिर्फ 30 बंदे आ, वड्डी चाल आ केंद्र सरकार की, तुम वेख सकते हैं। अद्धी रात चुप चपीते जो बैरीकेड हटाने का जो प्लान बनाया गया, बैरीकेड हटा इतों जो पत्थर दंधा क्डना से उन्होंने जो हटाया जा रहा, तुम देख सकते हो इस वक्त जो किसानों के नाल सरेआम जो धक्का हो रहा। गलबात कर रहा, झूठे लारे ला रहा, जो अज दिने गलबात हुई सी कोई पत्थर नहीं हटाए जाने, शाम को जिहड़ी गलबात उन्हां नाल होई आ कि कोई बैरीकेड नहीं हटाए जाणगे, कोई पत्थर नहीं हटाए जाणगे, पर हुण भी जिहड़ा वार वार कह रहे आ कि तुहाडे पुछे बिना असीं नहीं हटावांगे, पर जिहड़ा हटाई तां जांदे आ, होर जिहड़ा किवें हटाए जाणगे। ते इक वार जिहड़े लोहे दे बैरीकेड दुबारा लाते पुलिस प्रशासन वल्लों। वड्डी खबर टिकरी बॉर्डर तो सामने आ रही है, जिथे अद्धी रात नूं दिल्ली पुलिस वालों बैरीकेड हटाने की कोशिश की गई, जिस दौरान किसान जथेबंदियों वालों पुलिस नूं रोकिया गया। अज जो पहुंचना पेगा भरा, वो जिन्हें भी भरा टिकरी बार्डर के उपर बैठे हुए ने, उन्होंने बेनती आ जरा इधरले पासे जेसीबी लगी हुई है, पुलिस से फोर्स जी लग चुकी है, तो दूजे पास जो सिर्फ इतने गिनती देखिए तो दस किसान भरा जे इतने मसा हाजिर ने, जेडे इस काम को रोक रहे हैं क्योंकि चुप चपीते रात में जी जेसीबी लग चुकी है, तो जरा रास्ता खोलिया जा रहा, तो दूजे पास जो तुम उधर देख रहे हैं उधर भी काफ़ी जोड़े लोकल लोग जोड़े खड़े हुए हैं। इधर तुम देखो इतने जो आप देखिए तो जोड़ा आगू साहबान सिर्फ भारतीय किसान यूनियन डकौंदा के सूबा प्रधान ने जोड़े इतने पे हुए ने, सड़क के उपर आ के नाल दाल जेसीबी के अगे लम्मे पै चुके हैं, तो भरा बन के जो वो तो वी वीडियो शेयर करो, जोड़े अपने भरा टिकरी बार्डर से बैठे आ उन्हों भरावान फोन करो कि वह सारे स्टेज के उपर जोड़ा जल्दी तो जल्दी टिकरी बार्डर के स्टेज पर पहुंचन। जिमें किसान जथेबंदियों ने पुलिस को रोकने की कोशिश की तो बार्डर से माहौल तनावपूर्ण हो गया। बेनती है भरावो वध तो वध जिहड़ा पहुंचो टिकरी बार्डर की स्टेज से, बेनती है वारी वारी सारे भरावां नूं बापू, बेनती है भरावो जिहड़ा लगातार किसान पहुंच रहे आ, तो जिहड़ा बेनती है वध तो वध भरावो होर पहुंच जाओ सारे भरावां नूं, यही बेनती है। जिहड़ा प्रशासन आ गया गलबात कर रहा, झूठे लारे ला रहा, जो अज दिने गलबात हुई सी कि कोई पत्थर नहीं हटाए जाणगे, शाम नूं जिहड़ी गलबात उन्हां नाल होई आ कि कोई बैरीकेड नहीं हटाए जाणगे, कोई पत्थर नहीं हटाए जाणगे, पर हुण भी जिहड़ा वो वार वार कह रहे आ कि तुहाडे पुछे बिना असीं नहीं हटावांगे, पर जिहड़ा हटाई तां जांदे आ, होर जिहड़ा किवें हटाए जाणगे। ये तुम वेख सकते हैं काफ़ी दिनों तो लगातार जिहड़ियां घटनावां चल रहियां ने, इन्हां दा जिहड़ा की अर्थ आ, ऐवें जिहड़े कई अफवाहां विच डा दिंदे आ वी इह हो गया जो हो गया सारा कुछ सही आ, तां जिहड़ा लगातार चाहे वह आप कह दिए जिहड़ा सिंघू बार्डर से लगातार घटनावां हो रही, तो दूजे पासे जिहड़ा लगातार टिकरी बार्डर से जिहड़ा कल एक इन्नी मंदभागी जिहड़ी घटना वापरी आ, बहुत ही दुखदायक है भरावो, क्योंकि उन्होंने परिवारों का जिहड़े 700 तो उपर किसान साढ़े शहीद हो चुके आ, उन्होंने जिहड़ा किसानों का परिवारों का भरपाई जिहड़ी कदे नहीं हो सकती, ये भी जिहड़ा सरकारां दीआं जिहड़ीआं चालां ते पर जिहड़ा समझण दी आपां नूं जिहड़ी लोड़ आ, तो जिहड़ा आओ वध तों वध जिहड़ा यूथ नूं जिहड़ी लोड़ आ, यूथ इत्थे आवे, यूथ इत्थे इकट्ठा होवे, दोबारा जिहड़ा एक बारी लोहे दे बैरीगेट जिहड़े दोबारा लाते पुलिस ने, आपां जिहड़ा नहीं मिलती
ਰੁਪਿੰਦਰ ਸਿੰਘ ਮੋਲੀ ਬਾਈ ਮੋਹਿਲ ਹੁਣੇ ਦੀ ਬਾਈ ਹੁਣੇ ਦੀ ਜਿਹੜੀ ਇਹ ਲਾਈਵ ਦੀ ਖਬਰ ਆ ਭਰਾਵੋ ਤੇ ਕਿਉਂਕਿ ਅੱਜ ਤੁਸੀਂ ਦਿਨੇ ਵੀ ਵੇਖਿਆ ਸ਼ਾਮ ਨੂੰ ਮੈਂ ਵੀਡੀਓ ਪਾਈ ਆ ਕਿ ਜਿਹੜਾ ਆਪਾਂ ਕਹੀਏ ਕਿ ਜਿਹੜਾ ਮੀਟਿੰਗ ਤੋਂ ਬਾਅਦ ਇਹ ਗੱਲ ਹੋ ਗਈ ਸੀ ਠੀਕ ਆ ਕਿ ਜਿਹੜਾ ਬੈਰੀਗੇਟ ਨਹੀਂ ਖੋਲ੍ਹੇ ਜਾਣਗੇ ਪੱਥਰ ਜਿਹੜੇ ਨਹੀਂ ਖੋਲ੍ਹੇ ਜਾਣਗੇ ਕਿਉਂਕਿ ਇਹ 6 ਤਰੀਕ ਨੂੰ ਕਿਸਾਨ ਮੋਰਚੇ ਦੀ ਮੀਟਿੰਗ ਆ ਅਤੇ 7 ਨੂੰ ਜਿਹੜਾ ਕੋਈ ਫੈਸਲਾ ਲਿਆ ਜਾਣਾ ਸੀ ਪਰ ਇਹ ਫੈਸਲਾ ਜਿਹੜਾ ਤੁਸੀਂ ਦੇਖ ਲਓ ਕੀ ਹੋਇਆ ਕੀ ਨਹੀਂ ਹੋਇਆ ਅਜੇ ਤੱਕ ਜਿਹੜਾ ਬੂਟਾ ਸਿੰਘ ਬੁਰਜ ਗਿੱਲ ਤੋਂ ਬਿਨਾਂ ਇੱਥੇ ਕੋਈ ਜਿਹੜਾ ਆਗੂ ਨਹੀਂ ਪਹੁੰਚਿਆ ਅਤੇ ਇੱਕ ਵਾਰ ਜਿਹੜੇ ਲੋਹੇ ਦੇ ਬੈਰੀਗੇਟ ਦੁਬਾਰਾ ਲਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਹੀ ਹੈ ਭਰਾ ਮੁੰਨਾ ਬਾਈ ਮੈਂ ਕਿਸਾਨ ਨਹੀਂ ਹੂੰ ਪਰ ਬਾਈ ਕਿੰਨੇ ਵਜੇ ਦੀ ਨਹੀਂ ਲਾਈਵ ਚੱਲੀ ਜਾਂਦਾ ਜਸਵਿੰਦਰ ਲਹਿਰ ਭਰਾ ਲਾਈਵ ਚੱਲੀ ਜਾਂਦਾ ਹੁਣ ਤੂੰ ਟਾਈਮ ਵੇਖ ਲਾ 9:17 ਹੋ ਗਏ ਬਾਈ ਅਤੇ ਇਹ ਜਿਹੜੀ ਹੁਣੇ 10-15 ਮਿੰਟ ਪਹਿਲਾਂ ਦੀ ਗੱਲ ਆ ਅਤੇ ਸਾਰਾ ਲਾਈਵ ਚੱਲੀ ਜਾਂਦਾ ਹੁਣ ਜਿਹੜੇ ਸਾਰੇ ਆਪਣੇ ਭਰਾ ਜਿਹੜੇ ਰੋਟੀ ਪਾਣੀ ਖਾ ਕੇ ਜਿਹੜੇ ਸੌਂ ਗਏ ਸੀ ਭਰਾਵੋ ਅਤੇ ਤਾਂ ਕਰਕੇ ਜਿਹੜਾ ਇਹਨਾਂ ਨੇ ਰਾਤ ਨੂੰ ਇਹ ਸੰਘਰਸ਼ ਵਿੱਢਿਆ ਠੀਕ ਆ ਕਿਉਂਕਿ ਹੁਣ ਸਾਰੇ ਸੁੱਤੇ ਪਏ ਆ ਪਹਿਲਾਂ ਹੀ ਇਸ ਚੀਜ਼ ਦਾ ਪੂਰਾ ਸ਼ੱਕ ਸੀ ਕਿ ਜਿਹੜਾ ਇਹ ਇੱਕ ਲਾਈਨ ਰਹਿ ਗਈ ਹੈ ਇਸ ਨੂੰ ਰਾਤ ਨੂੰ ਹਟਾਉਣਗੇ ਅਤੇ ਉਹੀ ਕੰਮ ਕਰਤਾ ਅਤੇ ਸ਼ੇਅਰ ਕਰੋ ਭਰਾ ਬਣ ਕੇ ਸਾਰੇ ਯਾਰ ਜਿਹੜੇ ਵੀ ਆਪਣੇ ਆਪ ਨੂੰ ਹਮਾਇਤੀ ਮੰਨਦੇ ਆ ਤੁਸੀਂ ਕਿਸਾਨ ਮੰਨਦੇ ਆ ਤਾਂ ਮਿੰਟ ਲੱਗੂਗਾ ਇੱਕ ਇੱਕ ਤੇ ਯਾਰ ਜਿਹੜਾ ਸ਼ੇਅਰ ਜ਼ਰੂਰ ਕਰੋ ਫੋਨ ਵੀ ਕਰੋ ਆਪਦੇ ਭਰਾਵਾਂ ਨੂੰ ਜਿਹੜੇ ਤੁਹਾਡੇ ਪਿੰਡਾਂ ਦੇ ਭਰਾ ਟਿਕਰੀ ਬਾਰਡਰ 'ਤੇ ਬੈਠੇ ਉਹਨਾਂ ਨੂੰ ਬੋਲੋ ਕਿ ਯਾਰ ਆਸੇ ਪਾਸੇ ਵੀ ਦੱਸੋ ਸਾਰਿਆਂ ਨੂੰ ਆਸੇ ਪਾਸਿਆਂ ਦੇ ਤੰਬੂਆਂ ਦੇ ਵਿੱਚ ਜਾ ਕੇ ਦੱਸੋ ਕਿ ਯਾਰ ਆਹ ਕੰਮ ਹੋ ਰਿਹਾ ਟਿਕਰੀ ਬਾਰਡਰ ਦੀ ਸਟੇਜ 'ਤੇ ਇਸ ਟਾਈਮ ਸਾਰਿਆਂ ਨੂੰ ਇਸ ਚੀਜ਼ ਦੀ ਖਬਰ ਹੋਣੀ ਚਾਹੀਦੀ ਆ ਇਹ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਇਸ ਵਕਤ ਜਿਹੜਾ ਕੀ ਹੋ ਰਿਹਾ ਠੀਕ ਆ ਕਿਉਂਕਿ ਆਪਾਂ ਇੱਥੇ ਆਏ ਬੈਠੇ ਹਾਂ ਆਪਣਾ ਇੱਥੇ ਆ ਕੇ ਬੈਠਣ ਦਾ ਫੇਰ ਹੀ ਫਾਇਦਾ ਹੁਣ ਆਪਣੀ ਗਿਣਤੀ ਥੋੜ੍ਹੀ ਘੱਟ ਆ ਕਿਉਂਕਿ ਆਪਾਂ ਕੰਮਾਂ ਕਾਰਾਂ ਦੇ ਵਿੱਚ ਆਪਦੇ ਪਿੰਡਾਂ ਦੇ ਵਿੱਚ ਆਪਦੇ ਖੇਤਾਂ ਦੇ ਵਿੱਚ ਬਿਜ਼ੀ ਹਾਂ ਇਹ ਸਰਕਾਰ ਨੂੰ ਵੀ ਪਤਾ ਕਿ ਹੁਣ ਇਹ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆ ਇਹਨਾਂ ਨੇ ਫਸਲਾਂ ਵੱਢਣੀਆਂ ਵੀ ਆ ਵੇਚਣੀਆਂ ਵੀ ਆ ਉਸ ਤੋਂ ਬਾਅਦ ਕਣਕ ਬੀਜਣੀ ਵੀ ਆ ਹਜੇ ਜਿਹੜਾ ਘੱਟ ਆ ਠੀਕ ਆ ਅਤੇ ਬੇਨਤੀ ਕਰੋ ਹਜੇ ਵੀ ਜਿਹੜਾ ਇੱਥੇ ਆਪਾਂ ਅੰਦੋਲਨ ਦੇ ਵਿੱਚ ਜਿੰਨੇ ਵੀ ਕਿਸਾਨ ਬੈਠੇ ਆ ਉਹ ਗਿਣਤੀ ਆਪਾਂ ਨੂੰ ਬਹੁਤ ਆ ਜੇ ਉਹ ਸਾਰੇ ਭਰਾ ਇੱਥੇ ਪਹੁੰਚ ਸਕਦੇ ਆ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਭਰਾਵੋ ਫੋਨ ਵੀ ਕਰੋ ਵੀਡੀਓ ਨੂੰ ਵੀ ਸ਼ੇਅਰ ਕਰੋ ਸਾਰੇ ਬੰਦਿਆਂ ਤੱਕ ਪਹੁੰਚਾਓ ਨਾਲ ਲਿਖ ਕੇ ਭੇਜੋ ਗਰੁੱਪਾਂ 'ਚ ਬੋਲ ਕੇ ਭੇਜੋ ਕਿ ਯਾਰ ਇਸ ਵਕਤ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ ਜਿਹੜਾ ਫੋਨ ਕਰੋ ਆਪਦੇ ਸਾਰੇ ਭੈਣ ਭਰਾਵਾਂ ਨੂੰ ਠੀਕ ਆ ਉਹਨਾਂ ਨੂੰ ਜਿਹੜੇ ਬੋਲੋ ਜਿਹੜੇ ਟਿਕਰੀ ਬਾਰਡਰ 'ਤੇ ਬੈਠੇ ਆ ਤੁਸੀਂ ਭਰਾ ਇੱਥੇ ਜਿਹੜਾ ਪਹੁੰਚੋ ਸਾਰੇ ਭਰਾ ਬੇਨਤੀ ਹੱਥ ਜੋੜ ਕੇ ਟਿਕਰੀ ਬਾਰਡਰ ਦੀ ਸਟੇਜ ਦੇ ਉੱਪਰ ਜਿਹੜਾ ਪਹੁੰਚੋ ਜਿੰਨੇ ਵੀ ਭਰਾ ਪਹੁੰਚ ਸਕਦੇ ਆ ਜਿਵੇਂ ਵੀ ਕੋਈ ਆਟੋ ਮਿਲਦਾ ਜਾਂ ਗੱਡੀਆਂ ਜਾਂ ਆਪਣੇ ਕੋਲ ਟਰੈਕਟਰ ਟਰਾਲੀਆਂ ਸਾਰੇ ਭਰਾ ਜਿਹੜਾ ਜ਼ਰੂਰ ਪਹੁੰਚੋ ਜਿਹੜੇ ਕੋਈ ਦੂਜੇ ਬਾਰਡਰਾਂ 'ਤੇ ਨੇ ਜਾਂ ਸਿੰਘੂ ਬਾਰਡਰ 'ਤੇ ਨੇ ਉਹਨਾਂ ਤੱਕ ਵੀ ਵੀਡੀਓ ਜਿਹੜੀ ਪਹੁੰਚਦੀ ਕਰੋ ਤਾਂ ਕਿ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਟਿਕਰੀ ਬਾਰਡਰ 'ਤੇ ਰਾਤ ਨੂੰ ਇਸ ਵੇਲੇ ਟਿਕਰੀ ਬਾਰਡਰ 'ਤੇ ਸਰਕਾਰ ਜਿਹੜੀ ਆ ਧੱਕਾ ਕਰ ਰਹੀ ਆ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਉਹ ਵੀ ਜਿਹੜੇ ਇੱਥੇ ਜ਼ਰੂਰ ਪਹੁੰਚੋ ਜਿੰਨੀ ਵੀ ਗਿਣਤੀ ਦੇ ਵਿੱਚ ਪਹੁੰਚ ਸਕਦੇ ਹੋ ਕਿਉਂਕਿ ਅੱਜ ਦੀ ਰਾਤ ਸਾਰੀ ਰਾਤ ਜਿਹੜਾ ਇੱਥੇ ਹੀ ਪਹਿਰਾ ਦੇਣਾ ਪੈਣਾ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ ਦੂਜੇ ਪਾਸੇ ਜਿਹੜਾ ਆਪਾਂ ਜੇ ਤੁਹਾਨੂੰ ਦਿਖਾਈਏ ਕਿ ਜੇ ਸਰਕਾਰ ਨੇ ਨਾਲ ਫੋਰਸ ਲਾਈ ਹੋਈ ਹੈ ਇੱਕ ਨੰਬਰ ਦਾ ਕੰਮ ਹੋਵੇ ਸਾਰਾ ਕੁਛ ਕੀਤਾ ਹੋਵੇ ਤਾਂ ਕੀ ਜ਼ਰੂਰਤ ਆ ਠੀਕ ਆ ਇਹ ਜਿਹੜਾ ਧੱਕੇ ਨਾਲ ਵੀ ਇਹ ਕੰਮ ਕਰ ਸਕਦੇ ਆ ਭਰਾਵੋ ਨਾਲ ਵਾਟਰ ਕੈਨਨਾਂ ਨੇ ਇਹ ਇੱਧਰ ਦੇਖੋ ਤੁਸੀਂ ਗੱਡੀਆਂ ਇਹ ਇੱਕ ਇਹ ਖੜ੍ਹੀ ਆ ਇੱਕ ਇੱਧਰ ਦੂਜੇ ਪਾਸੇ ਖੜ੍ਹੀ ਆ ਠੀਕ ਆ 2 ਵਾਟਰ ਕੈਨਨਾਂ ਲੱਗੀਆਂ ਹੋਈਆਂ ਨੇ ਨਾਲ BSF ਲੱਗੀ ਆ ਨਾਲ ਪੁਲਿਸ ਲੱਗੀ ਆ ਕੋਲੇ ਡਾਂਗਾਂ ਨੇ ਨਾਲ ਜਿਹੜਾ ਉਹਨਾਂ ਦੇ ਨਾਲ ਗਾਰਡ ਨੇ ਹੈਲਮਟ ਪਾਏ ਹੋਏ ਆ ਸਿਰਾਂ 'ਤੇ ਇਹ ਕਿਸ ਲਈ ਪਾਏ ਹੋਏ ਆ ਵਿੱਚੇ ਆਪਦੇ ਬੰਦੇ ਛੱਡੇ ਹੁੰਦੇ ਮੁੜ ਕੇ ਕਹਿੰਦੇ ਕਿਸਾਨ ਆ ਜਿਹੜੇ ਉਹ ਰੋੜੇ ਮਾਰ ਕੇ ਸਾਡੇ ਵੱਧ ਤੋਂ ਵੱਧ ਸ਼ੇਅਰ ਕਰਕੇ ਭਰਾਵੋ ਜਿਹੜਾ ਜ਼ਰੂਰ ਪਹੁੰਚਾਓ ਇੱਧਰ ਕਿਸਾਨਾਂ ਦੀ ਗਿਣਤੀ ਲਗਾਤਾਰ ਜਿਹੜੀ ਵਧਣ ਲੱਗ ਗਈ ਆ ਤੁਹਾਡਾ ਧੰਨਵਾਦ ਆ ਭਰਾਵੋ ਜਿਹੜਿਆਂ ਨੇ ਤੁਸੀਂ ਸ਼ੇਅਰ ਕੀਤਾ ਜਾਂ ਹੋਰ ਜਿਹੜੇ ਭਰਾਵਾਂ ਨੇ ਮਦਦ ਕਰਕੇ ਹਿੰਮਤ ਕਰਕੇ ਜਿਹੜਾ ਬਾਕੀ ਕਿਸਾਨ ਭਰਾਵਾਂ ਤੱਕ ਜਿਹੜਾ ਆਵਾਜ਼ ਨੂੰ ਜਿਹੜਾ ਪਹੁੰਚਾਇਆ
ਜਿਹੜਾ ਇੱਥੇ ਗਿਣਤੀ ਵਧਣ ਲੱਗੀ ਆ ਘੱਟੋ ਘੱਟ ਇਹਦੇ 30-40 ਕਿਸਾਨ ਹੋ ਗਏ ਆ ਪਰ ਇੱਥੇ ਹੋਣੇ ਕਿੰਨੇ ਚਾਹੀਦੇ ਆ ਇਸ ਵਕਤ ਘੱਟੋ ਘੱਟ 1,000, 2,000, 5,000 ਸਾਰੇ ਭਰਾ ਸ਼ੇਅਰ ਕਰੋ ਸਾਰੇ ਭਰਾ ਫੋਨ ਕਰੋ ਵੱਧ ਤੋਂ ਵੱਧ ਇੱਥੇ ਘੱਟੋ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਬਾਰਡਰ ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਗਈ ਸੀ ਜਿਸ ਤੋਂ ਬਾਅਦ ਅਦਾਲਤ ਨੇ ਸਰਕਾਰ ਤੋਂ ਜਵਾਬ ਮੰਗਿਆ ਸੀ ਅਤੇ ਹੁਣ ਜਿੱਥੇ ਚੱਲ ਰਿਹਾ ਦਿੱਲੀ ਪੁਲਿਸ ਵੱਲੋਂ ਬਾਰਡਰ 'ਤੇ ਲੱਗੇ ਬੈਰੀਕੇਡ ਹਟਾਏ ਜਾ ਰਹੇ ਨੇ ਅਨਿਲ ਠਾਕੁਰ ਦੀ ਰਿਪੋਰਟ D5 ਚੈਨਲ ਪੰਜਾਬੀ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ 'ਤੇ ਕਲਿੱਕ ਕਰੋ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ ਕੀ ਹੁੰਦੀ ਹੈ ਜਮ੍ਹਾਂਬੰਦੀ ਕਿਵੇਂ ਬਣਦੀ ਹੈ ਵਸੀਅਤ ਜ਼ਮੀਨ ਜਾਇਦਾਦ ਦੇ ਹਰ ਮਸਲੇ 'ਤੇ ਕਰਾਂਗੇ ਚਰਚਾ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com ਕਾਨੂੰਨ ਜਾਇਦਾਦ ਦਾ